When people think of Chongqing, train passing through residential building, neon lights, vadi amarta, fast life, and spicy food. It's hot. ਤੇ ਅੱਜ ਅਸੀਂ ਐਕਸਪਲੋਰ ਕਰਾਂਗੇ totally different area of Chongqing, far away from busy city and bright lights. From full body massage ਤੋਂ ਲੈ ਕੇ ਪੈਰਾਂ ਦੇ ਮਸਾਜ ਤੱਕ, even traditional ear cleaning ਤੱਕ। ਗੁਦਗੁਦੀ ਹੋ ਰਹੀ ਹੈ ਗੁਦਗੁਦੀ। ਤੇ ਆਫ ਕੋਰਸ ਅਸੀਂ ਚੌਂਗਚਿੰਗ ਨਹੀਂ ਛੋੜ ਸਕਦੇ ਬਿਨਾਂ ਟਰਾਈ ਕੀਤਾ ਹੋਏ ਇੱਥੇ ਦਾ ਫੇਮਸ ਹੌਟ ਪੌਟ। ਸਤਿ ਸ਼੍ਰੀ ਅਕਾਲ एवरीवन, ਸਵਾਗਤ ਹੈ ਨਿਊ ਚੈਨਲ ਦੇ ਵਲੌਗ 'ਚ। ਅਸੀਂ ਇਸ ਵਕਤ ਹੈਗੇ ਆ ਚੌਂਗਚਿੰਗ 'ਚ ਤੇ ਅਸੀਂ ਬਸ ਆਪਣੇ ਹੋਟਲ ਤੋਂ ਨੀਚੇ ਉਤਰੇ ਸੀ ਤੇ ਸਾਨੂੰ ਲੱਗੀ ਭੁੱਖ ਤੇ ਅਸੀਂ ਸੋਚਿਆ ਪਹਿਲੇ ਕੁਝ ਛਕ ਲਈਏ, ਫਿਰ ਅਸੀਂ ਇੱਥੇ ਆ ਗਏ। ਸਾਨੂੰ ਰੈਸਟੋਰੈਂਟ ਮਿਲ ਗਿਆ, ਉਹ ਬਣਾਉਂਦਾ ਪਿਆ ਨੂਡਲਸ ਟੋਫੂ ਨਾਲ। 2 ਬੋਲਸ ਅਸੀਂ ਆਰਡਰ ਕੀਤੇ ਹੈ ਤੇ ਇੱਕ ਅਸੀਂ ਕੋਲਡ ਡਰਿੰਕ ਲਿੱਤੀ ਹੈ, ਸਾਨੂੰ ਲੱਗਿਆ 29 ਯੂਆਨ, ਵੈਰੀ ਚੀਪ। ਤੇ ਇੱਥੇ ਦੇਖੋ, ਇੱਥੇ ਇਹਨਾਂ ਨੇ ਹਰ ਟੇਬਲ ਦੇ ਉੱਪਰ ਰੱਖਿਆ ਹੁੰਦਾ ਬੋਟਲਸ, ਜਿਸ ਤਰ੍ਹਾਂ ਦੁੱਧ ਦੀ ਬੋਟਲ ਪਈ ਹੋਈ ਹੈ, ਸੋਇਆ ਮਿਲਕ, ਇਹ ਡਰਿੰਕ ਵੀ ਇੱਥੇ ਪਈ ਹੋਈ ਸੀ ਤੇ ਤੁਸੀਂ ਖੋਲ੍ਹ ਲਓ ਤੇ ਛਕ ਲਓ। ਵਧੀਆ ਹੈਗਾ ਤੇ ਸਿਸਟਮ ਸਾਰਾ। ਇਹ ਆ ਗਏ ਸਾਡੇ ਨੂਡਲਸ, ਇਹ ਦੇਖ ਲਓ ਜੀ, ਇਹ ਸਾਡੇ ਨੂਡਲਸ ਆ ਗਏ ਹੈ। ਤੇ ਹੁਣ ਇਹਦਾ ਤੁਸੀਂ ਰੇਟ ਇੰਨਾ ਮੈਸਿਵ ਹੈਗਾ ਜੀ, ਤੇ ਇਹਦਾ ਤੁਹਾਨੂੰ ਮੈਂ ਰੇਟ ਦੱਸਾਂ, ਇਹ ਇੱਕ ਬਾਉਲ ਦਾ ਹੈਗਾ ਹੈ 11 ਯੂਆਨ, ਜੋ ਕਿ ਨਿਊਜ਼ੀਲੈਂਡ ਦੇ ਬਣ ਗਏ $2.5-3 ਦਾ। ਇੰਨਾ ਮੈਸਿਵ ਹੈਗਾ ਬਾਉਲ। ਇੰਡੀਆ ਦੇ ਹੋ ਗਏ ਕੁਝ 100-150 ਦੇ ਵਿੱਚ ਰੁਪੀਸ, ਦੇਖ ਲਓ। ਤੇ ਇੱਕ ਹੋਰ ਗੱਲ, ਅਗਰ ਤੁਸੀਂ ਚਾਈਨਾ ਆ ਰਹੇ ਹੋ, ਡੋਂਟ ਐਕਸਪੈਕਟ ਕਿ ਇਹ ਤੁਹਾਡੇ ਕੋਲ ਤੁਹਾਨੂੰ ਸਪੂਨਸ ਜਾਂ ਫੋਕ ਮਿਲ ਜਾਣਗੇ, ਤੁਹਾਨੂੰ ਇਹਦੇ ਨਾਲ ਹੀ ਛਕਣਾ ਪੈਣਾ ਤੇ ਪ੍ਰੈਕਟਿਸ ਕਰ ਲਓ ਜੀ ਇਹਦੇ ਨਾਲ। ਹਾਂ, ਆਪਣੇ ਲੈ ਕੇ ਆ ਜਾਓ, ਉਹ ਗੱਲ ਵੱਖਰੀ ਹੈ, ਪਰ ਇਹਨਾਂ ਕੋਲ ਨਹੀਂ ਹੁੰਦੇ। ਯਮੀ, ਵੈਰੀ ਯਮੀ। ਹਾਂਜੀ, ਅਸੀਂ ਆ ਗਏ ਚਾਹਾਓਲੀ ਟਾਊਨ ਹੈਗਾ, ਛੋਟਾ ਜਿਹਾ ਪਿਆਰਾ ਜਿਹਾ। ਚਲੋ ਚਲੀਏ ਤੇ ਤੁਹਾਨੂੰ ਦਿਖਾਉਂਦੇ ਆ ਟਾਊਨ ਕਿਵੇਂ ਦਾ ਹੈਗਾ ਜੀ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਲੋ ਜੀ, ਸਪੀਡ ਵੀ ਇੱਥੇ ਆਏ ਸੀ, ਲੋ ਦੇਖ ਲਓ ਭਾਉ ਨੂੰ। ਹਾਂਜੀ, ਅਸੀਂ ਚੌਂਗਚਿੰਗ ਦੇ ਬਿਊਟੀਫੁਲ ਨੇਬਰਹੁੱਡ 'ਚ ਆਏ ਹੋਏ ਹਾਂ ਟਾਊਨ। ਤੇ ਹਾਂਜੀ, ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿੰਨੀ ਬਿਊਟੀਫੁਲ ਸਟਰੀਟ ਹੈਗੀ ਹੈ। ਇਹ ਸਾਰਾ ਟਾਊਨ ਓਲਡ ਹੈਗਾ ਜੀ, ਪਰ ਦੁਬਾਰਾ ਬਣਾਇਆ ਗਿਆ ਸਾਰਾ ਟਾਊਨ ਇਹਨਾਂ ਨੇ। ਪਰ ਇਹਨਾਂ ਨੇ ਆਰਕੀਟੈਕਚਰ ਪੂਰੀ ਬਿਲਡਿੰਗ ਦਾ ਪੁਰਾਣੇ ਵਾਂਗਰ ਹੀ ਰੱਖਿਆ ਹੈਗਾ, ਕਾਫੀ ਡਿਫਰੈਂਟ ਹੈ ਚੌਂਗਚਿੰਗ ਸਿਟੀ ਤੋਂ। ਤੇ ਦੇਖੋ, ਮੈਂ ਇਹ ਵੀ ਦੇਖਿਆ ਚਾਈਨਾ 'ਚ ਕਾਫੀ ਇਹਨਾਂ ਨੇ ਲਗਾਇਆ ਹੁੰਦਾ ਚੀਜ਼, ਇਹ ਰੈਸਟਿੰਗ ਲਈ ਹੁੰਦਾ। ਇੱਥੇ ਤੁਸੀਂ ਆਰਾਮ ਨਾਲ ਰੈਸਟ ਕਰ ਸਕਦੇ ਹੋ, ਇਹ ਰੱਖ ਸਕਦੇ ਹੋ। ਤੇ ਕਾਫੀ ਵਧੀਆ ਹੈਗਾ ਜੇ ਤੁਸੀਂ ਰੈਸਟਿੰਗ ਕਰਨੀ ਹੈਗੀ ਹੈ। ਅਤੇ ਬੈਂਚ ਵੀ ਦਿੱਤੇ ਇਹਨਾਂ ਨੂੰ ਬੈਠਣ ਲਈ, ਤੇ ਅੱਛੀ ਵਾਈਬ ਹੈਗੀ ਹੈ। ਮਾਡਰਨ ਏਂਸ਼ੀਅੰਟ ਨੂੰ ਇਹਨਾਂ ਨੇ ਮਿਕਸ ਕਰਤਾ ਹੈ। ਹਾਂਜੀ, ਅਸੀਂ ਘੁੰਮ ਰਹੇ ਤੋਂ ਨੇਬਰਹੁੱਡ ਤੇ ਕਾਫੀ ਵਧੀਆ ਸੀ, ਥੋੜ੍ਹਾ ਡਿਫਰੈਂਟ ਸੀ, ਆਰਟਿਸਟਿਕ ਸੀ, ਤੇ ਥੋੜ੍ਹੀ ਸਾਨੂੰ ਵਾਈਬ ਦਿੱਤੀ ਉਹਨੇ ਓਲਡ ਤੇ ਮਾਡਰਨ ਦਾ ਕੰਟਰਾਸਟ। ਪਿੱਛੇ ਬਿਲਡਿੰਗ ਸੀ ਸਾਰੀ ਮਾਡਰਨ ਦੀ, ਤੇ ਅਸੀਂ ਏਂਸ਼ੀਅੰਟ ਟਾਊਨ 'ਤੇ ਸੀ, ਕਾਫੀ ਅੱਛਾ ਕੰਟਰਾਸਟ ਸੀ। ਉਹ ਘੁੰਮ ਕੇ ਹੁਣ ਅਸੀਂ ਪਹੁੰਚ ਗਏ ਆ ਕੇਬਲ ਕਾਰ ਦੀ ਤਰਫ। ਹੁਣ ਅਸੀਂ ਕੇਬਲ ਕਾਰ ਲੈ ਰਹੇ ਹਾਂ ਕਿ ਅਸੀਂ ਦੂਸਰੀ ਸਾਈਡ ਜਾਣੀ ਹੈ, ਰਿਵਰ ਦੇ ਸਾਈਡ। ਤੇ ਅਸੀਂ ਮੈਟਰੋ 'ਤੇ ਆਏ ਸੀ, ਫਿਰ ਅਸੀਂ ਕੇਬਲ ਕਾਰ ਦੀ ਤਰਫ ਜਾਣਾ ਚਾਹੁੰਦੇ ਆ। ਚਲੋ ਤੁਹਾਨੂੰ ਉਹ ਦਿਖਾਉਂਦੇ ਆ। ਹਾਂਜੀ, ਇਹ ਟਿਕਟ ਮਿਲ ਗਈ ਸਾਨੂੰ ਤੇ 60 ਯੂਆਨ ਲੱਗੇ ਦੋਨਾਂ ਦੇ ਟੋਟਲ। ਲੋ ਜੀ, ਭਰ ਗਈ ਹੈ ਪੂਰੀ, ਦੇਖ ਲਓ। ਅਸੀਂ ਕੇਬਲ ਕਾਰ 'ਚ ਨਿਕਲ ਗਏ, ਹੁਣ ਜਾ ਰਹੇ ਅਸੀਂ ਸਿਟੀ ਵੱਲ।
ਹਾਂਜੀ ਮੈਂ ਸੱਚ ਦੱਸਾਂ ਤੇ ਕੋਈ ਇੰਨਾ ਉਹ ਮੈਨੂੰ ਕੋਈ ਖਾਸ ਲੱਗਿਆ ਨਹੀਂ। ਮੈਟਰੋ ਜੋ ਜਾ ਰਹੀ ਹੈ ਉੱਥੋਂ ਵੀ ਸੇਮ ਦਿਖਦਾ ਜਿਸ ਤਰ੍ਹਾਂ ਤੁਸੀਂ ਇੱਥੇ ਵੀ ਹੋ, ਐਵੇਂ ਲੱਗ ਰਿਹਾ ਸੀ ਕੋਈ ਮੈਟਰੋ 'ਚ ਹੀ ਬੈਠੇ ਹਾਂ। ਹਾਂ ਅਗਰ ਤੁਸੀਂ ਕੇਬਲ ਕਾਰ ਦੇ ਬਿਲਕੁਲ ਅੱਗੇ ਖੜ੍ਹੇ ਹੋਏ ਹੋ ਸ਼ਾਇਦ ਫਿਰ ਤੁਹਾਨੂੰ ਵਧੀਆ ਦਿਖੇ। ਬਾਕੀ ਮੈਟਰੋ 'ਤੇ ਸਾਨੂੰ 2 ਜਣਿਆਂ ਦੇ ਕਿੰਨੇ ਲੱਗੇ ਆ 4 ਯੂਆਨ ਅਤੇ ਇੱਥੇ ਸਾਡੇ ਲੱਗੇ 60 ਯੂਆਨ ਅਤੇ ਇੰਨਾ ਕੋਈ ਹੋਰ ਤਾਂ ਲੱਗੇ ਨਹੀਂ। ਬਾਕੀ ਠੀਕ ਹੈ ਐਕਸਪੀਰੀਅੰਸ ਹੋ ਗਿਆ। ਅੱਛਾ ਮੈਨੂੰ ਲੱਗਦਾ ਇਹਨੇ ਇਹ ਭਾਊ ਨੇ ਨਾ ਪੈਸੇ ਗਿਰਾ ਦਿੱਤੇ ਆ। ਦੇਖ ਲਓ ਇਹਦੇ ਕੋਲ ਲੋਕਲ ਖੇਡਦੇ ਪਏ ਗੇਮ, ਪਤਾ ਨਹੀਂ ਕਿਹੜੀ ਗੇਮ ਹੈਗੀ ਆ ਤਾਂ ਮੈਨੂੰ ਪਤਾ ਨਹੀਂ, ਪਰ ਦੇਖ ਲਓ ਇੱਥੇ ਵੀ ਖੇਡਦੇ ਪਏ ਲੋਕੀ। ਇਹ ਜਾ ਰਹੇ ਆ, ਬਣਿਆ ਤਾਂ ਸੋਹਣਾ ਵੈਸੇ। ਚੌਂਗਚਿੰਗ ਦੀ ਇੱਕ ਗੱਲ ਤਾਂ ਹੈਗੀ ਆ, ਤੁਹਾਨੂੰ ਤੁਰਨਾ ਤਾਂ ਪਏਗਾ ਹੀ ਪਏਗਾ, ਪਰ ਸਟੇਅਰਸ ਕਾਫੀ ਆਉਂਦੀ ਹੈ ਜੋ ਐਕਸਰਸਾਈਜ਼ ਹੁੰਦੀ ਨਾ ਤੁਹਾਡੀ ਇੱਥੇ। ਹਾਂਜੀ ਇੱਕ ਅਸੀਂ ਕਨਵੀਨੀਅੰਸ ਸਟੋਰ 'ਤੇ ਆਇਆ, ਸਵੇਰ ਤੋਂ ਅਸੀਂ ਬਸ ਉਹੀ ਛਕਿਆ ਸੀ ਨੂਡਲਸ ਅਤੇ ਕੌਫੀ, ਅਤੇ ਮੈਂ ਕਿਹਾ ਥੋੜ੍ਹੀ ਸਨੈਕ ਲੈ ਲਈਏ। ਸਨੈਕ ਲੈ ਲਿੱਤੇ ਹੈ। ਹਾਂਜੀ ਦੇਖ ਲਓ ਜੀ ਮਸਾਜ ਕਰ ਰਹੇ ਆ, ਨਾਈਸ ਜਿੰਜਰ ਮਸਾਜ ਲੈ ਰਹੇ ਆ। ਸਪੈਸ਼ਲ ਹੈਗੀ ਇੱਥੇ ਜਿੰਜਰ ਮਸਾਜ, ਸਪਾਈਸਿਸ ਨਾਲ, ਸਪਾਈਸਿਸ ਪਾਈ ਇਹਨਾਂ ਦੇ ਵਿੱਚ ਅਤੇ ਲੈ ਰਹੇ ਜਿੰਜਰ ਮਸਾਜ। ਕਿਉਂਕਿ ਚੌਂਗਚਿੰਗ ਅਸੀਂ ਬੜੇ ਥੱਕ ਗਏ ਸੀ, ਬਹੁਤ ਜ਼ਿਆਦਾ ਸੀ, 20 ਕਿਲੋਮੀਟਰ ਤੁਰਦੇ ਪਏ ਹਰ ਦਿਨ, ਅਤੇ ਮਸਾਜ ਇਜ਼ ਮਸਟ। ਚਲੋ ਮਸਾਜ ਲਈਏ। ਪਟਾਕੇ ਵਜੇ ਪਟਾਕੇ ਦੀਵਾਲੀ ਪਟਾਕੇ। ਇਸ ਤੋਂ ਬਾਅਦ ਅਸੀਂ ਕੋਰਸੀ ਕਰਾਣੀ ਹੈ ਜੋ ਚੌਂਗਚਿੰਗ 'ਚ ਬੜੀ ਫੇਮਸ ਹੈਗੀ ਹੈ। ਉਹ ਨਾ ਅੱਗੇ ਨਾਲ ਉਹ ਮਿਸ ਨਾ ਕਰਨਾ, ਬੜੀ ਫੇਮਸ ਹੈ ਚੌਂਗਚਿੰਗ ਦੀ। ਇਹ ਦੇਖੋ ਮਸਾਜ ਤੋਂ ਬਾਅਦ ਉਹਨਾਂ ਨੇ ਮੇਰੇ ਪੈਰਾਂ 'ਤੇ ਕੀ ਪਾਤਾ ਹੈ, ਇਹ ਕੀ ਹੈਗਾ ਮੈਨੂੰ ਨਹੀਂ ਪਤਾ, ਬਟ ਮਸਾਜ ਵਧੀਆ ਸੀ। ਪਰ ਇਹ ਕੀ ਪਾਤਾ ਇਹਨਾਂ ਨੇ ਪੈਰ 'ਤੇ, ਇਹਨਾਂ ਮੈਂ ਚੱਲਣਾ ਹੁਣ ਕੀ ਕਰਨਾ, ਮੈਨੂੰ ਤਾਂ ਸਮਝ ਨਹੀਂ ਆ ਰਿਹਾ। ਫੁੱਟ ਮਸਾਜ ਹੋ ਗਈ ਹੈ ਅਤੇ ਉਹਨੇ ਥੋੜ੍ਹੀ ਬੈਕ ਦੀ ਵੀ ਕੀਤੀ ਮਸਾਜ, ਮਜ਼ਾ ਆ ਗਿਆ। ਕਾਫੀ ਨੀਡਡ ਸੀ ਸਾਨੂੰ ਕਿਉਂਕਿ ਅਸੀਂ ਕਾਫੀ ਥੱਕ ਗਏ ਸੀ, ਕਿਉਂਕਿ ਸਾਡੇ ਦਿਨ ਦੀ ਵਾਕ ਮਿਨੀਮਮ 20 ਤੋਂ 25 ਕਿਲੋਮੀਟਰ ਹੁੰਦੀ ਪਈ ਹੈ, ਅਤੇ ਪਹਾੜੀ ਇਲਾਕਾ ਚੜ੍ਹਨਾ ਉਤਰਨਾ ਇਜ਼ ਵੈਰੀ ਪੇਨਫੁਲ ਹੋ ਗਿਆ ਸੀ ਕੰਮ। ਅਤੇ ਇੱਥੇ ਸਪੈਸ਼ਲ ਹੈਗੀ ਕਿ ਉਹ ਜਿੰਜਰ ਦੀ ਮਸਾਜ ਕਰਾਉਂਦੇ ਪਹਿਲੇ ਫੁੱਟ ਦੀ, ਅਤੇ ਉੱਤੇ ਜਿੰਜਰ ਪਾਉਂਦੇ ਆ, ਮਸਾਲਾ ਪਾਉਂਦੇ ਆ ਬੜੇ ਬੜੇ। ਅਤੇ ਇੱਥੇ ਉਹ ਇੱਕ ਹੋਰ ਸਪੈਸੀਫਿਕ ਮਸਾਜ ਹੈਗੀ ਹੈ, ਉਹਨੂੰ ਕਹਿੰਦੇ ਆ ਸਪਾਈਸ ਮਸਾਜ, ਸਪਾਈਸੀ ਮਸਾਜ। ਉਹ ਸਪਾਈਸਿਸ ਪਾਉਂਦੇ ਆ। ਚਲੋ ਉਹ ਇੱਥੇ ਸੀ ਨਹੀਂ, ਇੱਥੇ ਸਿਰਫ ਜਿੰਜਰ ਵਾਲੀ ਸੀ, ਇੱਥੇ ਉਹੀਓ ਕਰਾਈ ਹੈ। ਉਸ ਤੋਂ ਬਾਅਦ ਉਹਨੇ ਪੂਰੀ ਮਤਲਬ ਬੋਡੀ ਵੀ ਕੀਤੀ, ਅੱਪਰ ਬੋਡੀ ਹੋ ਗਈ, ਬੈਕ ਹੋ ਗਈ, ਵਧੀਆ ਸੀ। ਹੁਣ ਥੋੜ੍ਹਾ ਫੀਲਿੰਗ ਸੋ ਰਿਲੈਕਸ, ਮੈਨੂੰ ਲੱਗ ਰਿਹਾ ਹੁਣ ਨਵੇਂ ਪੈਰ ਆ ਗਏ ਸਾਨੂੰ, ਹੁਣ ਅਸੀਂ ਹੋਰ ਉੜਾਂਗੇ। ਲੋ ਜੀ ਅਸੀਂ ਫਿਰ ਇਸ ਏਰੀਆ ਆ ਗਿਆ। ਜੇ ਤੁਸੀਂ ਇਹ ਵਾਲੇ ਏਰੀਆ ਦੀ ਵੀਡੀਓ ਨਹੀਂ ਦੇਖੀ, ਮੈਂ ਲਾਸਟ ਵੀਡੀਓ ਇਹਦੇ ਬਾਰੇ ਬਣਾਈ ਸੀ, ਅਤੇ ਹੁਣ ਅਸੀਂ ਜਿਸ ਕੰਮ ਲਈ ਆਏ ਹਾਂ ਅਸੀਂ ਉੱਥੇ ਜਾਂਦੇ ਆ। ਚਲੋ ਚਲੀਏ। ਅਤੇ ਬਾਕੀ ਹੁਣ ਅਸੀਂ ਇੱਥੇ ਆਏ ਹਾਂ ਆਪਣੇ ਕੰਨ ਸਾਫ਼ ਕਰਨ। ਇਹ ਦੇਖ ਲਓ ਉਹ ਕੰਨ ਸਾਫ਼ ਕਰਦਾ ਪਿਆ ਕੈਮਰੇ ਨਾਲ। ਇਹ ਦੇਖ ਲਓ, ਇਹ ਦੇਖ ਲਓ, ਇਹਦਾ ਕੰਨ ਲਾਈਵ ਹੈਗਾ। ਹਾਂਜੀ ਇਹ ਚੌਂਗਚਿੰਗ ਦਾ ਸਭ ਤੋਂ ਬੜਾ ਫੇਮਸ ਹੈਗਾ, ਅਤੇ ਲੋਕੀ ਤੁਸੀਂ ਦੇਖੋਗੇ ਹਰ ਦੂਸਰੀ ਸ਼ਾਪ 'ਚ ਲੋਕੀ ਇੱਥੇ ਕੰਨ ਸਾਫ਼ ਕਰਾ ਰਹੇ ਹੁੰਦੇ ਆ। ਅਤੇ ਮੇਰੀ ਵਾਈਫ ਮੈਨੂੰ ਜ਼ਬਰਦਸਤੀ ਇੱਥੇ ਲੈ ਕੇ ਆਈ ਹੈ, ਕਹਿੰਦੀ ਹੈ ਤੂੰ ਆਪਣੇ ਕੰਨ ਸਾਫ਼ ਕਰਾ ਕਿਉਂਕਿ ਤੂੰ ਮੇਰੀ ਗੱਲ ਨਹੀਂ ਸੁਣਦਾ। ਓਹੋ ਓਹ गुदगुदी हो रही है, गुदगुदी। मज़ा भी आ रहा है, रिलैक्स फील भी हो रहा है। लो जी हीलिंग हो रही है। Okay. I can listen you. I can listen you. Okay. ਹਾਂਜੀ ਹੋ ਗਏ ਕੰਨ ਸਾਫ਼। ਇਹ ਵੀ ਚੌਂਗਚਿੰਗ ਦੀ ਤੁਸੀਂ ਦੇਖੋਗੇ ਹਰ ਦੂਸਰੀ ਤੀਸਰੀ ਸ਼ਾਪ ਕੰਨ ਸਾਫ਼ ਵਾਲੀ ਹੋਏਗੀ। ਇਹ ਦੇਖੋ ਕਿਵੇਂ ਲਾਈਨਾਂ 'ਚ ਕੰਨ ਸਾਫ਼ ਕਰਾਉਂਦੇ ਪਏ, ਦੇਖ ਲਓ। ਵਾਈਫ ਲੈ ਕੇ ਆਈ ਸੀ, ਕਹਿੰਦੀ ਤੂੰ ਸੁਣਦਾ ਨਹੀਂ ਜ਼ਿਆਦਾ ਮੇਰੀ ਗੱਲਾਂ, ਤੈਨੂੰ ਤੂੰ ਕੰਨ ਸਾਫ਼ ਕਰਾ। ਮੈਂ ਆ ਕੇ ਕਰਾ ਲੈਂਦੇ ਆ।
are you talking about? Nothing. I'm not talking about nothing. I'm saying you're so nice person. ਇਹ ਦੇਖੋ ਡੱਕ ਕਿਵੇਂ ਲਗਾਈ ਹੋਈ ਹੈ। ਹਾਂਜੀ ਅਸੀਂ ਆ ਗਏ ਰੈਸਟੋਰੈਂਟ। ਇਹ ਦੇਖੋ ਸਿਟੀ ਦੇ ਵਿੱਚ ਕਿੰਨਾ ਪਿਆਰਾ ਟੈਂਪਲ ਵਾਂਗਰ ਰੈਸਟੋਰੈਂਟ ਹੈਗਾ ਸਾਰਾ। ਹਾਂਜੀ ਅਸੀਂ ਇੱਥੇ ਆ ਗਏ ਆ। ਵੈਜੀਟੇਰੀਅਨ ਨਹੀਂ ਕਹਿੰਦੇ ਵੀਗਨ ਰੈਸਟੋਰੈਂਟ ਹੈਗਾ। ਮੈਂ ਕਿਹਾ ਬਹੁਤ ਅੱਛਾ ਹੋ ਗਿਆ ਤੇ ਹੌਟ ਪੌਟ ਹੈਗਾ ਪ੍ਰੋਪਰ। ਤੇ ਅਸੀਂ ਹੁਣ ਆਰਡਰ ਕਰਨ ਵਾਲੇ ਆ ਤੇ ਆਪ ਜੀ ਨੂੰ ਮੈਂ ਦਿਖਾਉਂਦਾ ਪੂਰਾ ਖਾਣਾ। ਹਾਂਜੀ ਦੇਖ ਲਓ ਇੱਥੇ 8 ਜਣੇ ਬਹਿ ਸਕਦੇ ਆ। ਨਾਲ ਤੁਹਾਡਾ ਖਾਣਾ ਗਰਮ ਹੋਏਗਾ ਦੇਖ ਲਓ। ਤੇ ਅਸੀਂ ਆਰਡਰ ਕਰਤਾ ਤੇ ਹੌਟ ਪੌਟ ਆ ਗਿਆ ਜੀ। ਠੀਕ ਹੈ ਜੀ। ਇਹ ਵੀ ਔਨ ਕਰ ਗਈ ਗੈਸ। ਇੱਥੇ ਵੀ ਆ ਗਿਆ ਜੀ ਇਹਦੇ ਲਈ ਵੀ ਤੇ ਮੇਰੇ ਲਈ ਵੀ। ਮੈਨੂੰ ਤਾਂ ਕਾਫੀ ਜ਼ਿਆਦਾ ਨਹੀਂ ਲੱਗ ਰਿਹਾ ਤੁਹਾਨੂੰ ਕੀ ਕਹਿੰਦੇ ਹੋ? ਤੇ ਕਹਿੰਦੀ ਨਹੀਂ ਪਰ ਪਰਸਨ ਹੀ ਇੱਥੇ ਲੈਣਾ ਪੈਂਦਾ ਹੈ। ਯੂ ਕਾਂਟ ਸ਼ੇਅਰ। ਵਾਓ ਥੈਂਕ ਯੂ ਸ਼ੇਸ਼ੇ। ਪੂਰੀ ਬੋਟ ਆ ਗਈ ਆ, ਜਹਾਜ਼ ਹੀ ਆ ਗਿਆ ਪੂਰਾ। ਅਸੀਂ ਹੌਟ ਪੌਟ ਵੇਗਨ ਕਿਉਂ ਚੂਜ਼ ਕੀਤਾ ਹੈ? ਬਿਕੋਜ਼ ਕਿਉਂਕਿ ਜਿੱਥੇ ਤੁਸੀਂ ਬਾਕੀ ਜਾਓਗੇ ਨਾ ਉਹ ਜੋ ਬਣਾਉਂਦਾ ਨਾ ਲਿਕੁਇਡ ਹੈਗਾ ਉਹ 'ਚ ਉਹ ਪਾਉਂਦੇ ਥੋੜ੍ਹਾ ਐਨੀਮਲ ਦਾ ਕੁਛ। ਠੀਕ ਹੈ ਜੀ। ਤੇ ਤਦੇ ਅਸੀਂ ਪੂਰੀ ਵੇਗਨ ਪਲੇਸ ਚੂਜ਼ ਕੀਤੀ ਹੈ। ਹੁਣ ਸਾਨੂੰ ਕੋਈ ਡਰ ਨਹੀਂ ਹੈਗਾ ਕਿ ਇਹਨਾਂ ਨੇ ਹੌਟ ਪੌਟ 'ਚ ਕੁਝ ਪਾਇਆ ਤਾਂ ਨਹੀਂ ਦੂਸਰਾ। ਦੈਟਸ ਦਾ ਰੀਜ਼ਨ। ਤੇ ਚਲੋ ਕਾਫੀ ਆ ਗਿਆ ਹੁਣ ਪੇਟ ਭਰ ਕੇ ਛਕਦੇ ਆ। ਠੀਕ ਹੈ ਜੀ। ਤੇ ਪਤਾ ਕੀ ਕਰਨਾ ਉਹ ਕਹਿੰਦੀ ਤੁਸੀਂ ਨਾ ਇਹ ਸਾਰਾ ਸਮਾਨ ਥੋੜ੍ਹਾ ਜੋ ਤੁਸੀਂ ਛਕਣਾ ਇਹ 'ਚ ਪਾਓ ਤੇ 2 ਮਿੰਟ ਤੋਂ 3 ਮਿੰਟ ਵੇਟ ਕਰੋ ਫਿਰ ਤੁਸੀਂ ਛਕਣਾ। ਸਾਰੇ ਦੇਖ ਲਓ ਮਸ਼ਰੂਮ ਹੀ ਹੈਗੇ ਆ। ਇੱਕ ਨੂੰ ਛੋੜ ਕੇ ਟੋਫੂ ਹੈ, ਬਾਕੀ ਸਾਰੇ ਮਸ਼ਰੂਮ ਹੈ। ਓਏ ਹੋਏ ਆ ਗਏ ਜੀ। ਯਮੀ ਇਨ ਮਾਈ ਟਮੀ। ਲੋ ਜੀ ਹੋਰ ਸਮਾਨ ਆ ਗਿਆ ਤੇ ਦੇਖ ਲਓ ਟੋਫੂ ਆ ਗਿਆ, ਸਪੈਕੇਟੀਜ਼ ਆ ਗਈ ਤੇ ਮਜ਼ਾ ਆ ਗਿਆ। ਤੇ ਖਾਣਾ ਇੰਨਾ ਸਵਾਦੀ ਹੈ ਨਾ ਕੀ ਦੱਸਾਂ ਮੈਂ। ਇਹ ਦੇਖ ਲਓ ਬਸ ਦਿੱਤਾ ਹੋਇਆ ਤੁਸੀਂ ਇਹਦੇ 'ਚ ਪਾਉਣਾ ਨਾਲ ਬਣੀ ਜਾਏਗਾ। ਮੈਂ ਇੰਨਾ ਫੈਨ ਨਹੀਂ ਹੈਗਾ ਮਸ਼ਰੂਮ ਦਾ ਪਰ ਅੱਜ ਮਸ਼ਰੂਮਸ ਨਾਈਸ ਆ। ਵੈਰੀ ਯਮੀ ਮਸ਼ਰੂਮ। All the texture. ਯਾ ਵੈਰੀ ਟੈਕਸਚਰ ਬੜਾ ਡਿਫਰੈਂਟ ਹੈਗਾ ਤੇ ਹੌਟ ਪੌਟ ਨਾਲ ਤੇ ਮਜ਼ਾ ਹੀ ਆ ਗਿਆ। ਓਏ ਹੋਏ। ਹਾਂਜੀ ਅੱਜ ਸਾਨੂੰ ਬੜਾ ਮਜ਼ਾ ਆਇਆ। ਸਾਨੂੰ ਖਾਣਾ ਤੇ ਹੌਟ ਪੌਟ ਤੇ ਬੜਾ ਯਮੀ ਸੀ। ਤੇ ਅੱਜ ਅਸੀਂ ਵਲੌਗ ਇੱਥੇ ਸਮਾਪਤੀ ਕਰ ਰਹੇ ਹਾਂ ਤੇ ਅਸੀਂ ਨਵੇਂ ਵਲੌਗ 'ਚ ਚਾਈਨਾ ਦੇ ਨਵੇਂ ਵਲੌਗ 'ਚ ਤੁਹਾਨੂੰ ਜ਼ਰੂਰ ਬੜੀ ਛੇਤੀ ਮਿਲਦੇ ਆ। ਚਾਈਨਾ ਦੇ ਨਵੇਂ ਸ਼ਹਿਰ 'ਚ ਮਿਲਦੇ ਆ। ਤੇ ਅਸੀਂ ਮਸਾਜ ਐਵੇਂ ਨਹੀਂ ਕਰਾਈ, ਇਹਦੇ ਵਿੱਚ ਇੱਕ ਰੀਜ਼ਨ ਹੈਗਾ ਕਿਉਂਕਿ ਬੜਾ ਤਗੜਾ ਚੀਜ਼ ਆ, ਐਡਵੈਂਚਰ ਆਉਣ ਵਾਲੀ ਹੈ। ਤੇ ਜੇ ਤੁਹਾਨੂੰ ਵਲੌਗ ਪਸੰਦ ਆਇਆ ਤੇ ਪਲੀਜ਼ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਨਾਲ। ਤੇ ਅਸੀਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਤੇ। ਤਦ ਤੱਕ ਸਤਿ ਸ਼੍ਰੀ ਅਕਾਲ। ਰੋਬੋਟ ਹੈ ਬਣਾਇਆ, ਅਸਲੀ ਨਹੀਂ ਹੈਗਾ। ਕਿੰਨਾ ਰੀਅਲ ਲੱਗਦਾ ਪਿਆ ਪਰ ਇਹ ਨਕਲੀ ਹੈਗਾ।